ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਆਪਣੇ ਯੂਟਿਊਬ ਚੈਨਲ ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ। ਦੋਸਤੋ, ਅਸੀਂ ਅੱਜ ਜਮਾਤ ਛੇਵੀਂ ਦੇ ਸੋਸ਼ਲ ਸਾਇੰਸ ਸਮਾਜਿਕ ਵਿਗਿਆਨ ਦਾ ਪਾਠ ਇਤਿਹਾਸ ਦਾ ਚੈਪਟਰ ਨੰਬਰ 10, ਜਿਸ ਦਾ ਨਾਂ ਹੈ ਹੜੱਪਾ ਸਭਿਅਤਾ, ਡਿਸਕਸ ਕਰਨ ਜਾ ਰਹੇ ਹਾਂ। ਤੋ ਫਰੈਂਡਸ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਦੇ ਨਵੇਂ ਹੋ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਬੈੱਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਹਾਈ ਇਨਫੋਰਮੇਟਿਵ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅਗਰ ਤੁਹਾਨੂੰ ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ। ਇਸ ਦੇ ਨਾਲ ਹੀ ਸ਼ੁਰੂ ਕਰਦੇ ਹਾਂ ਜੀ ਸੋਸ਼ਲ ਸਾਇੰਸ ਪਾਰਟ ਹਿਸਟਰੀ ਲੈਸਨ ਨੰਬਰ 10, ਔਰ ਲੈਸਨ ਦਾ ਨਾਂ ਹੈ ਜੀ ਹੜੱਪਾ ਸਭਿਅਤਾ। ਲਗਭਗ 7000 ਸਾਲ ਪਹਿਲਾਂ ਭਾਰਤੀ ਉਪ ਮਹਾਂਦੀਪ ਦੇ ਉੱਤਰੀ ਪੱਛਮੀ ਭਾਗ ਵਿੱਚ ਇੱਕ ਮਹਾਨ ਸ਼ਹਿਰੀ ਨਾਗਰਿਕ ਸਭਿਅਤਾ ਦਾ ਜਨਮ ਹੋਇਆ। ਇਸ ਵਿੱਚ ਲਗਭਗ ਸਿੰਧ ਨਦੀ ਤੋਂ ਲੈ ਕੇ ਪ੍ਰਾਚੀਨ ਸਰਸਵਤੀ, ਆਧੁਨਿਕ ਘੱਗਰ ਨਦੀ ਔਰ ਨਦੀ ਤੱਕ ਵਰਤਮਾਨ ਪਾਕਿਸਤਾਨ, ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਪੱਛਮੀ ਉੱਤਰੀ ਪ੍ਰਦੇਸ਼ ਦੇ ਕੁਝ ਹਿੱਸੇ ਅਤੇ ਦੱਖਣੀ ਅਫਗਾਨਿਸਤਾਨ ਸ਼ਾਮਿਲ ਸਨ। ਖੇਤਰਫਲ ਪੱਖੋਂ ਇਹ ਸਭਿਅਤਾ ਸਾਰੀ ਪ੍ਰਾਚੀਨ ਸਭਿਅਤਾਵਾਂ ਨਾਲੋਂ ਵਿਸ਼ਾਲ ਸੀ। ਇਹ ਮਿਸਰ ਦੀ ਸਭਿਅਤਾ ਨਾਲੋਂ ਲਗਭਗ 20 ਗੁਣਾ ਵੱਡੀ ਸੀ। ਇਸ ਦਾ ਇੱਕ ਇੰਪੋਰਟੈਂਟ ਪੁਆਇੰਟ ਹੈ, ਸੰਸਾਰ ਦੀਆਂ ਮੁੰਡਲੀਆਂ ਸਭਿਅਤਾਵਾਂ ਨਦੀ ਦੇ ਕੰਢਿਆਂ 'ਤੇ ਪ੍ਰਫੁੱਲਿਤ ਹੋਈਆਂ। ਅਜਿਹਾ ਇਸ ਕਰਕੇ ਹੋਇਆ ਕਿਉਂਕਿ ਇਹ ਨਦੀ ਘਾਟੀਆਂ ਬਹੁਤ ਉਪਜਾਊ ਸਨ। ਇੱਥੇ ਦੇ ਵਸਨੀਕ ਨਿਸ਼ਚਿਤ ਤੌਰ 'ਤੇ ਪਾਣੀ ਪ੍ਰਾਪਤ ਕਰ ਸਕਦੇ ਸਨ। ਨਦੀਆਂ ਦੀ ਵਰਤੋਂ ਆਵਾਜਾਈ ਦੇ ਸਾਧਨਾਂ ਵਜੋਂ ਵੀ ਕੀਤੀ ਜਾਂਦੀ ਸੀ। ਮਨੁੱਖ ਆਜ਼ਾਦੀ ਨਾਲ ਘੁੰਮ ਫਿਰ ਸਕਦੇ ਸਨ ਅਤੇ ਆਪਣੀਆਂ ਵਸਤਾਂ ਵੀ ਇੱਕ ਸਥਾਨ ਤੋਂ ਦੂਜੇ ਸਥਾਨ 'ਤੇ ਲਿਜਾ ਸਕਦੇ ਸਨ। ਮੁੰਡਲੀਆਂ ਸਭਿਅਤਾਵਾਂ ਦੇ ਮੁੱਖ 4 ਕੇਂਦਰ ਸਨ। ਪਹਿਲਾ ਕੇਂਦਰ ਸੀ ਨੀਲ ਨਦੀ ਦੀ ਘਾਟੀ, ਜਿਹਨੂੰ ਅਸੀਂ ਮਿਸਰ ਸਭਿਅਤਾ ਦੇ ਨਾਂ ਦੇ ਨਾਲ ਜਾਣਦੇ ਹਾਂ। ਦੂਸਰਾ ਦਜ਼ਲਾ ਅਤੇ ਫਰਾਤ ਨਦੀਆਂ ਦੀ ਘਾਟੀ ਮੈਸੋਪੋਟਾਮੀਆ, ਔਰ ਤੀਸਰਾ ਸਿੰਧ ਨਦੀ ਦੀ ਘਾਟੀ, ਔਰ ਚੌਥਾ ਹਵਾਂਗ ਤੋਂ ਅਤੇ ਜੰਗਸੀ ਕਿਆਂਗ ਨਦੀ ਦੀ ਘਾਟੀ ਚੀਨ। ਸਭਿਅਤਾ ਕਈ ਨਾਵਾਂ ਨਾਲ ਜਿਵੇਂ ਕਿ ਸਿੰਧੂ ਘਾਟੀ ਸਭਿਅਤਾ, ਸਿੰਧ ਸਰਸਵਤੀ ਸਭਿਅਤਾ ਅਤੇ ਹੜੱਪਾ ਸਭਿਅਤਾ ਨਾਲ ਜਾਣੀ ਜਾਂਦੀ ਹੈ। ਲਗਭਗ 3000 ਈਸਾ ਪੂਰਵ ਵਿੱਚ ਇਸ ਸਭਿਅਤਾ ਉੱਨਤੀ ਦੇ ਸ਼ਿਖਰ 'ਤੇ ਸੀ। ਲਗਭਗ 1000 ਸਾਲ ਤੱਕ ਇਸ ਸਭਿਅਤਾ ਦਾ ਵਿਕਾਸ ਹੁੰਦਾ ਰਿਹਾ। 1900 ਈਸਾ ਪੂਰਵ ਦੇ ਲਗਭਗ ਸਰਸਵਤੀ ਨਦੀ ਦੇ ਸੁੱਕ ਜਾਣ ਨਾਲ ਇਸ ਦਾ ਪਤਨ ਸ਼ੁਰੂ ਹੋ ਗਿਆ। ਉੱਥੋਂ ਦੇ ਲੋਕ ਉੱਤਰੀ ਭਾਰਤ ਵਿੱਚ ਗੰਗਾ ਨਦੀ ਦੇ ਮੈਦਾਨਾਂ ਵਿੱਚ ਜਾ ਕੇ ਰਹਿਣ ਲੱਗੇ। 1921-22 ਈਸਵੀ ਵਿੱਚ ਪਾਕਿਸਤਾਨ ਵਿੱਚ ਪੰਜਾਬ ਦੇ ਮਿੰਟ ਗੁਮਰੀ ਜ਼ਿਲ੍ਹੇ ਦੇ ਹੜੱਪਾ ਨਾਂ ਦੇ ਸਥਾਨ 'ਤੇ, ਸਿੰਧ ਵਿੱਚ ਲੜਕਾਨਾ ਜ਼ਿਲ੍ਹੇ ਦੇ ਮੋਹਨਜੋਦੜੋ ਨਾਂ ਦੇ ਸਥਾਨ 'ਤੇ ਖੋਜ ਕਰਨ ਨਾਲ ਇਸ ਸਭਿਅਤਾ ਦੀ ਜਾਣਕਾਰੀ ਮਿਲੀ। ਬਾਅਦ ਵਿੱਚ ਬਹੁਤ ਸਾਰੇ ਸਥਾਨਾਂ ਤੋਂ ਜਿਵੇਂ ਕਿ ਸਿੰਧ ਵਿੱਚ ਚੰਨਹੁਦਰੋ, ਰਾਜਸਥਾਨ ਵਿੱਚ ਕਾਲੀਬੰਗਨ, ਹਰਿਆਣੇ ਵਿੱਚ ਮਿਤਾਥਲ ਐਂਡ ਬਨਾਵਲੀ ਕੁਨਾਲ ਅਤੇ ਰਾਖੀ ਗੜੀ, ਗੁਜਰਾਤ ਵਿੱਚ ਲੋਥਲ, ਰੰਗਪੁਰ ਅਤੇ ਡੋਲਾ ਬੀਰਾ ਵਿੱਚ ਇਸ ਸਭਿਅਤਾ ਦੇ ਵਿਸ਼ੇਸ਼ ਮਿਲੇ ਹਨ। ਪੰਜਾਬ ਵਿੱਚ ਰੋਪੜ ਦੇ ਨੇੜੇ ਕੋਟਲਾ, ਨਿਹੰਗ, ਸੰਗੋਲ, ਬਾੜਾ ਅਤੇ ਰੋਹਿੜਾ ਵਿੱਚ ਇਸ ਸਭਿਅਤਾ ਦੇ ਅਵਸ਼ੇਸ਼ ਮਿਲੇ ਹਨ। ਪੰਜਾਬ ਵਿੱਚ ਹੜੱਪਾ ਸਭਿਅਤਾ ਪੁਰਾਤੱਵ
ਮਹਿਰਾਂ ਨੇ ਪੰਜਾਬ ਵਿੱਚ ਖੁਦਾਈਆਂ ਕਰਕੇ ਅਜਿਹੇ ਸਥਾਨ ਖੋਜੇ ਹਨ ਜਿਨ੍ਹਾਂ ਦਾ ਸੰਬੰਧ ਹੜੱਪਾ ਸਭਿਅਤਾ ਨਾਲ। ਉਹਨਾਂ ਸਥਾਨਾਂ ਦੀ ਸੰਖੇਪ ਜਾਣਕਾਰੀ ਹੇਠ ਲਿਖੇ ਅਨੁਸਾਰ ਹੈ। ਸਭ ਤੋਂ ਪਹਿਲਾ ਸਥਾਨ ਆ ਜਾਂਦਾ ਹੈ ਜੀ ਸੰਗੋਲ। ਇਹ ਲੁਧਿਆਣਾ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਕਸਬੇ ਦੀ ਖੁਦਾਈ 1968 ਈਸਵੀ ਵਿੱਚ MS ਤਲਵਾੜ ਅਤੇ RS ਬਿਸਤ ਦੁਆਰਾ ਕਰਵਾਈ ਗਈ ਸੀ। ਅਸੀਂ ਇੱਥੇ ਹੜੱਪਾ ਸਭਿਅਤਾ ਦੇ ਬਹੁਤ ਸਾਰੇ ਬਰਤਨ ਅਤੇ ਮੂਰਤੀਆਂ ਪ੍ਰਾਪਤ ਕੀਤੀਆਂ। ਇਸ ਸ਼ਹਿਰ ਵਿੱਚ ਇੱਕ ਵੱਡੀ ਖਾਈ ਹੁੰਦੀ ਸੀ ਜੋ ਹਮੇਸ਼ਾ ਪਾਣੀ ਨਾਲ ਭਰੀ ਰਹਿੰਦੀ ਸੀ। ਇਹ ਖਾਈ ਸ਼ਹਿਰ ਨੂੰ ਦੁਸ਼ਮਣਾਂ ਤੋਂ ਬਚਾਉਣ ਲਈ ਬਣਾਈ ਗਈ ਸੀ। ਉਸ ਤੋਂ ਬਾਅਦ ਹੈ ਸੈਕਿੰਡ ਹੈ ਜੀ ਰੋਹੀੜਾ। ਰੋਹੀੜਾ ਸੰਗਰੂਰ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਦੀ ਖੁਦਾਈ 1776-77 ਈਸਵੀ ਵਿੱਚ ਕੀਤੀ ਗਈ। ਇੱਥੇ ਬਰਤਨ, ਇੱਟਾਂ ਅਤੇ ਮਿੱਟੀ ਦੇ ਖਿਡੌਣੇ ਪ੍ਰਾਪਤ ਕੀਤੇ ਗਏ ਸਨ। ਅਜਿਹਾ ਜਾਪਦਾ ਹੈ ਕਿ ਹੜੱਪਾ ਸਭਿਅਤਾ ਅਤੇ ਰੋਹੀੜਾ ਸਭਿਅਤਾ ਨਾਲ ਚੱਲਦੀਆਂ ਸਨ। ਨੈਕਸਟ ਹੈ ਸੁਨੇਤ। ਸੁਨੇਤ ਲੁਧਿਆਣਾ ਜ਼ਿਲ੍ਹੇ ਵਿੱਚ ਸਥਿਤ ਹੈ। ਇੱਥੇ 1983-84 ਈਸਵੀ ਵਿੱਚ ਖੁਦਾਈ ਕੀਤੀ ਗਈ। ਇੱਥੋਂ ਪ੍ਰਾਪਤ ਹੋਈਆਂ ਚੀਜ਼ਾਂ ਦੇ ਅਵਸ਼ੇਸ਼ਾਂ ਤੋਂ ਹੜੱਪਾ ਸਭਿਅਤਾ ਦੇ ਆਖਰੀ ਕਾਲ ਬਾਰੇ ਜਾਣਕਾਰੀ ਪ੍ਰਾਪਤ ਹੁੰਦੀ ਹੈ। ਨੈਕਸਟ ਹੈ ਕੋਟਲਾ ਨਿਹੰਗ ਖਾਂ। ਇਹ ਰੋਪੜ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਦੀ ਖੁਦਾਈ 1953 ਈਸਵੀ ਵਿੱਚ DYD ਸ਼ਰਮਾ ਦੁਆਰਾ ਕਰਵਾਈ ਗਈ। ਇੱਥੋਂ ਪ੍ਰਾਪਤ ਹੋਏ ਬਰਤਨ, ਔਜ਼ਾਰ, ਮੋਹਰਾਂ ਅਤੇ ਗਹਿਣੇ ਹੜੱਪਾ ਸਭਿਅਤਾ ਦੇ ਨਾਲ ਮਿਲਦੇ ਹਨ। ਉਸ ਤੋਂ ਬਾਅਦ ਹੈ ਬਨਾਵਲੀ। ਇਹ ਹਰਿਆਣਾ ਪ੍ਰਾਂਤ ਦੇ ਹਿਸਾਰ ਜ਼ਿਲ੍ਹੇ ਵਿੱਚ ਸਥਿਤ ਹੈ। ਇਸ ਦੀ ਖੁਦਾਈ 1973 ਈਸਵੀ ਵਿੱਚ RS ਬਿਸਤ ਦੁਆਰਾ ਕਰਵਾਈ ਗਈ ਸੀ। ਇੱਥੋਂ ਮਿਲੇ ਔਜ਼ਾਰ, ਮੋਹਰਾਂ, ਗਹਿਣੇ ਅਤੇ ਮੂਰਤੀਆਂ ਹੜੱਪਾ ਸਭਿਅਤਾਵਾਂ ਨਾਲ ਮਿਲਦੀਆਂ ਜੁਲਦੀਆਂ ਹਨ। ਉਸ ਤੋਂ ਬਾਅਦ ਆ ਗਿਆ ਜੀ ਹਰਿਆਣਾ ਪ੍ਰਾਂਤ ਦੇ ਰਾਖੀ ਗੜੀ, ਮਿਤਾਥਲ ਅਤੇ ਕੁਨਾਲ ਆਦਿ ਵਿਖੇ ਖੁਦਾਈਆਂ ਤੋਂ ਪ੍ਰਾਪਤ ਹੋਈਆਂ ਵਸਤਾਂ ਅਤੇ ਬਰਤਨ ਆਦਿ। ਇਹਨਾਂ ਸਥਾਨਾਂ ਦੀ ਮਹੱਤਤਾ ਬਾਰੇ ਜਾਣਕਾਰੀ ਮਿਲਦੀ ਹੈ। ਉਸ ਤੋਂ ਬਾਅਦ ਆ ਗਿਆ ਜੀ ਨਗਰ ਯੋਜਨਾ। ਆਧੁਨਿਕ ਮਹਾਂਨਗਰਾਂ ਦੀ ਤਰ੍ਹਾਂ ਯੋਜਨਾਬੱਧ ਨਗਰ ਇਸ ਸਭਿਅਤਾ ਦੀ ਵਿਸ਼ੇਸ਼ਤਾ ਹਨ। ਆਮ ਤੌਰ 'ਤੇ ਨਗਰ ਤੋਂ ਨਗਰ ਦੋ ਭਾਗਾਂ ਵਿੱਚ ਵੰਡੇ ਹੁੰਦੇ ਸਨ। ਕਿਲ੍ਹੇਬੰਦੀ ਵਾਲੇ ਉੱਪਰਲੇ ਭਾਗ ਵਿੱਚ ਸਰਵਜਨਕ ਭਵਨ ਅਤੇ ਸ਼ਾਸਕਾਂ ਦੇ ਘਰ ਹੁੰਦੇ ਹਨ। ਹੇਠਲੇ ਭਾਗ ਵਿੱਚ ਆਮ ਲੋਕ ਰਹਿੰਦੇ ਸਨ। ਸ਼ਹਿਰਾਂ ਵਿੱਚ ਸੜਕਾਂ ਚੌੜੀਆਂ ਅਤੇ ਸਿੱਧੀਆਂ ਹੁੰਦੀਆਂ ਸਨ ਜੋ ਕਿ ਦੂਜੀ ਨੂੰ ਸਮਕੋਣ 'ਤੇ ਕੱਟਦੀਆਂ ਸਨ। ਮੁੱਖ ਰਸਤਿਆਂ 'ਤੇ ਘਰਾਂ ਦੇ ਦਰਵਾਜ਼ੇ ਨਹੀਂ ਖੁੱਲ੍ਹਦੇ ਸਨ। ਇਸ ਸਭਿਅਤਾ ਵਿੱਚ ਨਾਲੀਆਂ ਦਾ ਪ੍ਰਬੰਧ ਬਹੁਤ ਹੀ ਚੰਗਾ ਸੀ। ਗਲੀਆਂ ਦੇ ਦੋਵੇਂ ਪਾਸੇ ਧਰਤੀ ਦੇ ਹੇਠਾਂ ਢੱਕੀਆਂ ਹੋਈਆਂ ਨਾਲੀਆਂ ਹੁੰਦੀਆਂ ਸਨ ਜਿਹੜੀਆਂ ਕਿ ਧਰਤੀ ਦੇ ਅੰਦਰ ਇੱਕ ਮੁੱਖ ਨਾਲੇ ਵਿੱਚ ਡਿੱਗਦੀਆਂ ਸਨ। ਇਹ ਨਾਲਾ ਗੰਦਾ ਪਾਣੀ ਸ਼ਹਿਰ ਤੋਂ ਬਾਹਰ ਲੈ ਜਾਂਦਾ ਸੀ। ਮਕਾਨ ਪੱਕੀਆਂ ਇੱਟਾਂ ਅਤੇ ਲੱਕੜੀਆਂ ਦੇ ਬਣੇ ਸਨ। ਮਕਾਨ ਬਣਾਉਣ ਲਈ ਪੱਥਰ ਦੀ ਵਰਤੋਂ ਬਹੁਤ ਘੱਟ ਕੀਤੀ ਜਾਂਦੀ ਸੀ। ਵੱਡੇ ਮਕਾਨਾਂ ਵਿੱਚ ਬਹੁਤ ਸਾਰੇ ਕਮਰੇ ਹੁੰਦੇ ਸਨ ਜਦਕਿ ਇੱਕ ਜਾਂ ਦੋ ਕਮਰਿਆਂ ਵਾਲੇ ਛੋਟੇ ਮਕਾਨ ਵੀ ਮਿਲੇ ਹਨ। ਹਰੇਕ ਮਕਾਨ ਵਿੱਚ ਇੱਕ ਰਸੋਈ ਘਰ, ਇੱਕ ਇਸ਼ਨਾਨ ਘਰ ਹੁੰਦਾ ਸੀ। ਕਈ ਵਾਰੀ ਵੱਡੇ ਮਕਾਨ ਜੋ ਦੋ ਮੰਜ਼ਿਲਾਂ ਵਾਲੇ ਵੀ ਹੁੰਦੇ ਸਨ। ਇਹਨਾਂ ਵਿੱਚ ਇੱਕ ਵਿਹੜਾ ਅਤੇ ਖੂਹ ਹੁੰਦਾ ਸੀ। ਘਰ ਦੀਆਂ ਨਾਲੀਆਂ ਬਾਹਰ ਗਲੀ ਦੀਆਂ ਧਰਤੀ ਹੇਠਲੀ ਨਾਲੀਆਂ ਨਾਲ ਜੁੜੀਆਂ ਹੁੰਦੀਆਂ ਸਨ। ਸਿੰਧ ਘਾਟੀ ਸਭਿਅਤਾ ਦੇ ਬਹੁਤ ਸਾਰੇ ਸਥਾਨਾਂ ਤੋਂ ਬਹੁਤ ਵੱਡੇ ਸਰਵਜਨਕ ਭਵਨ ਵੀ ਪ੍ਰਾਪਤ ਹੋਏ ਹਨ। ਇੱਕ ਵੱਡਾ ਖੰਭਿਆਂ ਵਾਲਾ ਭਵਨ
मोहनजोदड़ो विच मिलिया। शायद यह जन सभावां जां धार्मिक कम्मां लई वरत्या जांदा सी। हड़प्पा विच एक वड्डा अनाजघर गोदाम मिलिया। गुजरात विच लोथल एक बंदरगाह सी। इस विच एक वड्डा अते योजनाबद्ध बंदरगाह दे जहाज़ खड़े करन दा बेड़ा सी। मोहनजोदड़ो दा वड्डा इशनान घर सब तो महत्वपूर्ण भवन है। पक्कियां इट्टां नाल बने हुए इस पौड़ियां वाले तलाब दा आकार 39 फुट लंबा ते 23 फुट चौड़ा अते 8 फुट डूंगा है। इस दियां इट्टां इस प्रकार लगियां हन कि पानी दीवार अंदर नहीं जा सकदा। इस विच नेड़े दे एक खूह विच्चों पानी भरिया जांदा सी अते गंदे पानी दे निकास लई एक नाला बनाया होया सी। इशनान घर दे चारे पासे कमरे दे बरंडे बने हुए सन। उस तो बाद है समाजिक जीवन। हड़प्पा सभ्यता एक शहरी नागरिक सभ्यता होन करके इसका समाज बहुत विकसित सी। कणक जवार चावल दालां फल सब्जियां अते दुध आदि लोकां दे भोजन दे मुख पदार्थ सन। लोकां द्वारा मांसाहारी भोजन भी खादा जांदा सी। इत्थे मच्छियां फड़न वाले कांटे भी मिले सन जिन्हां तों पता लगदा है कि मच्छी भी लोकां दे भोजन दा अंग सी। लोकां द्वारा सूती अते ऊनी दोवें तरह दे कपड़े पहने जांदे सन। इस्त्रियां घग्गरा अते चोली पहनदियां सन जदकि मर्द धोती अते उपरले भाग ते एक शाल लपेटदे सन जो कि खब्बे मोंडे दे उपर अते सज्जी बांह दे हेठां लपेटिया जांदा सी। मर्द अते इस्त्रियां दोवें ही गहनिया अते फैशन दे शौकीन सन। अमीर लोग सोना चांदी अते कीमती पत्थरां दे गहने पहनदे सन जदकि गरीब लोग हड्डियां पक्की हुई मिट्टी अते मनकियां दे बने हुए गहने पहनदे सन। इस्त्रियां चूड़ियां हार बालियां आदि पहनदियां सन। मर्द कड़े कैंठे अते बालियां पहनदे सन। इस्त्रियां अपने वाल सुंदर ढंग नाल संवारदियां सन। उह बुल्लां ते लाली अखां विच सुरमा अते होर शिंगार भी करदियां सन। मर्द दाढ़ी रखदे हन अते बहुत सारे दाढ़ी दे बिना भी हुंदे सन। कुछ मर्द मत्थे ते एक पट्टी बंदे सन। लोग खेडां दे शौकीन सन। नचना जुआ खेडना चौपट शिकार दौड़ आदि मनोरंजन दे हरमन प्यारे साधन सन। पक्की मिट्टी दे तरह तरह दे खिडौने जिवें कि जानवरां दियां मूर्तियां बैलगड्डियां आदि बनाए जांदे सन। उस तो बाद आ गया जी आर्थिक जीवन। इस काल विच खेतीबाड़ी अते पशु पालन लोकां दा मुख किता सी। वक्-वक् तरह दे अनाज सब्जियां कपाह उगाए जांदे सन। यूनानियां ने कपाह दी जानकारी भारतीयां तों प्राप्त कीती सी। वाही किते हुए खेतां दे अवशेष काली बंगन तों प्राप्त हुए हन। इन्हां तों पता लगदा है कि खेतीबाड़ी दा ढंग अज कल वर्गा ही सी। उस समय भेडां बकरियां बल्द मझां ऊंट हाथी घोड़े अते कुत्ते पाले जांदे सन। तांबे दियां वस्तां तकले सूईयां मच्छियां फड़न वाले कांटे तोलण वाले बट्टे सोने चांदी अते पत्थरां दे गहने पक्की मिट्टी दियां वस्तां हथियार जिवें कि कुहाड़ी बरशे भाले चाकू अते होर कई वस्तां आदि बनाईयां जांदियां सन। देश विच अते विदेश जिवें कि मैसोपोटामिया नाल व्यापार कीता जांदा सी। पक्की मिट्टी अते कूले चिकने पत्थरां दियां बनियां होईयां कुछ मुद्रावां मिलियां हन जिन्हां तों
ਕਿਸ਼ਤੀਆਂ ਅਤੇ ਜਹਾਜ਼ਾਂ ਦੇ ਚਿੱਤਰ ਬਣੇ ਹੋਏ ਸਨ। ਉਸ ਤੋਂ ਬਾਅਦ ਆ ਗਿਆ ਧਰਮ। ਸਿੰਧ ਘਾਟੀ ਸਭਿਅਤਾ ਦੇ ਵੱਖ ਵੱਖ ਸਥਾਨਾਂ ਤੋਂ ਪ੍ਰਾਪਤ ਹੋਈਆਂ ਪੱਕੀਆਂ ਮਿੱਟੀ ਦੀਆਂ ਮੂਰਤੀਆਂ ਤੋਂ ਪਤਾ ਲੱਗਦਾ ਹੈ ਕਿ ਉੱਥੋਂ ਦੇ ਲੋਕ ਮਾਤਾ ਦੇਵੀ ਦੀ ਪੂਜਾ ਕਰਦੇ ਸਨ। ਕੁਝ ਮੁਦਰਾਵਾਂ ਮਿਲੀਆਂ ਸਨ ਜਿਨ੍ਹਾਂ ਵਿੱਚੋਂ ਇੱਕ ਜੋਗੀ ਮੁੰਦਰਾ ਵਿੱਚ ਇੱਕ ਮਨੁੱਖ ਤਪੱਸਿਆ ਕਰਦਾ ਜਾਨਵਰਾਂ ਨਾਲ ਘਿਰਿਆ ਹੋਇਆ ਦਿਖਾਇਆ ਗਿਆ। ਉਸ ਨੂੰ ਪਸ਼ੂਪਤੀ ਕਿਹਾ ਗਿਆ ਹੈ, ਜੋ ਕਿ ਭਗਵਾਨ ਸ਼ਿਵ ਦਾ ਨਾਮ ਹੈ। ਸ਼ਿਵ ਦੀ ਪੂਜਾ ਸ਼ਿਵਲਿੰਗ ਦੇ ਰੂਪ ਵਿੱਚ ਕੀਤੀ ਜਾਂਦੀ ਸੀ। ਕੁਝ ਮੁਦਰਾਵਾਂ 'ਤੇ ਬੈਲ ਦਾ ਚਿੱਤਰ ਮਿਲਿਆ, ਸ਼ਾਇਦ ਉਸ ਸਮੇਂ ਬੈਲ ਦੀ ਵੀ ਪੂਜਾ ਕੀਤੀ ਜਾਂਦੀ ਸੀ। ਉਸ ਸਮੇਂ ਦਰਖਤਾਂ ਦੀ ਵੀ ਪੂਜਾ ਕੀਤੀ ਜਾਂਦੀ ਸੀ। ਪਿੱਪਲ ਦੇ ਦਰਖਤ ਨੂੰ ਪਵਿੱਤਰ ਮੰਨਿਆ ਜਾਂਦਾ ਸੀ। ਉਸ ਤੋਂ ਬਾਅਦ ਆ ਗਿਆ ਜੀ ਕਲਾ ਅਤੇ ਲਿਪੀ। ਇਸ ਕਾਲ ਵਿੱਚ ਵੱਖ ਵੱਖ ਤਰ੍ਹਾਂ ਦੀਆਂ ਕਲਾਵਾਂ ਬਹੁਤ ਵਿਕਸਿਤ ਸਨ। ਪੱਕੀ ਮਿੱਟੀ ਦੇ ਖਿਡੌਣੇ, ਪੱਥਰ ਅਤੇ ਧਾਤ ਦੀਆਂ ਮੂਰਤੀਆਂ ਪ੍ਰਾਪਤ ਹੁੰਦੀਆਂ ਹਨ। ਮੋਹਨ ਜੋਦੜੋ ਤੋਂ ਪ੍ਰਾਪਤ ਹੋਈ ਕਾਂਸੇ ਦੀ ਨਿਰਤਕੀ ਦੀ ਮੂਰਤੀ ਬਹੁਤ ਸੁੰਦਰ ਹੈ। ਇੱਕ ਪੁਜਾਰੀ ਜਾਂ ਕਿਸੇ ਰਾਜੇ ਦਾ ਪੱਥਰ ਦਾ ਬਣਿਆ ਹੋਇਆ ਸੀਤ, ਜਿਸ ਵਿੱਚ ਉਸਦੀ ਦਾੜੀ ਵੀ ਵਿਖਾਈ ਗਈ ਹੈ ਅਤੇ ਸਿਰ ਉੱਪਰ ਇੱਕ ਪੱਟੀ ਬੰਨ੍ਹੀ ਹੋਈ ਹੈ। ਇੱਕ ਮਰਦ ਦਾ ਧੜ ਜਿਸ ਵਿੱਚ ਹੱਥ ਪੈਰ ਚੱਲ ਸਕਦੇ ਸਨ। ਕਲਾ ਦੀਆਂ ਸੁੰਦਰ ਉਦਾਹਰਨਾਂ ਹਨ ਧਾਗੇ ਨਾਲ ਖਿੱਚੀਆਂ ਜਾਣ ਵਾਲੀਆਂ ਮਿੱਟੀ ਦੀਆਂ ਗੱਡੀਆਂ, ਸੋਟੀ ਉੱਤੇ ਉੱਪਰ ਨੀਚੇ ਜਾਣ ਵਾਲੇ ਬਾਂਦਰ ਅਤੇ ਹੋਰ ਖਿਡੌਣੇ ਬਹੁਤ ਗਿਣਤੀ ਵਿੱਚ ਪ੍ਰਾਪਤ ਹੋਏ ਹਨ। ਇਸ ਸਭਿਅਤਾ ਦੀ ਇੱਕ ਵਿਸ਼ੇਸ਼ਤਾ ਸਿਲਖੜੀ ਦੇ ਨਰਮ ਪੱਥਰ ਤੋਂ ਬਣੀਆਂ ਹੋਈਆਂ ਮੁਦਰਾਵਾਂ ਹਨ। ਇਹਨਾਂ ਉੱਪਰ ਬਹੁਤ ਸਾਰੇ ਜਾਨਵਰਾਂ ਦੇ ਚਿੱਤਰ ਜਿਵੇਂ ਕਿ ਕੁੱਬਾ, ਬੈਲ, ਹਾਥੀ, ਇੱਕ ਸਿੰਘ ਵਾਲਾ ਪਸ਼ੂ, ਸਾਂਡ ਆਦਿ ਬਣੇ ਹੋਏ ਹਨ। ਕੁਝ ਮੁਦਰਾਵਾਂ ਉੱਪਰ ਪਸ਼ੂਪਤੀ ਸ਼ਿਵ ਅਤੇ ਹੋਰਨਾਂ ਉੱਪਰ ਪਿੱਪਲ ਦਾ ਦਰਖਤ ਵੀ ਦਿਖਾਇਆ ਗਿਆ ਹੈ। ਇਹਨਾਂ ਮੁਦਰਾਵਾਂ ਉੱਪਰ ਚਿੱਤਰ ਲਿਪੀ ਵਿੱਚ ਲੇਖ ਹੈ। ਇਹ ਲਿਪੀ ਹੁਣ ਤੱਕ ਪੜ੍ਹੀ ਨਹੀਂ ਜਾ ਸਕੀ, ਪਰੰਤੂ ਇਸ ਤੋਂ ਪਤਾ ਲੱਗਦਾ ਹੈ ਕਿ ਹੜੱਪਾ ਦੇ ਲੋਕਾਂ ਨੂੰ ਲਿਖਣ ਦੀ ਕਲਾ ਦਾ ਗਿਆਨ ਸੀ। ਉਸ ਤੋਂ ਬਾਅਦ ਹੈ ਸਿੰਧ ਘਾਟੀ ਸਭਿਅਤਾ ਦਾ ਪਤਨ। ਕਿਸੇ ਸਮੇਂ ਵਿਦਵਾਨਾਂ ਦਾ ਵਿਚਾਰ ਸੀ ਕਿ ਸਿੰਧ ਘਾਟੀ ਸਭਿਅਤਾ ਦਾ ਪਤਨ ਵਿਦੇਸ਼ੀ ਆਰਿਆ ਦੇ ਹਮਲਿਆਂ ਦੇ ਕਾਰਨ ਹੋਇਆ, ਪਰੰਤੂ ਇਸ ਵਿਚਾਰ ਬਾਰੇ ਕੋਈ ਸਬੂਤ ਨਹੀਂ ਮਿਲਿਆ। ਇਸ ਵਿਚਾਰ ਨੂੰ ਤਿਆਗ ਦਿੱਤਾ ਗਿਆ। ਇਹ ਵੀ ਸੰਭਵ ਹੈ ਕਿ ਸਿੰਧ ਨਦੀ ਦੇ ਇਸ ਦੀਆਂ ਸਹਾਇਕ ਨਦੀਆਂ ਵਿੱਚ ਲਗਾਤਾਰ ਹੜ੍ਹ ਆਉਣ ਦੇ ਕਾਰਨ ਇਸ ਦਾ ਪਤਨ ਹੋ ਗਿਆ ਹੋਵੇਗਾ। ਅਜਿਹਾ ਵੀ ਲੱਗਦਾ ਹੈ ਕਿ 1900 ਈਸਾ ਪੂਰਵ ਦੇ ਲਗਭਗ ਸਰਸਵਤੀ ਨਦੀ ਦੇ ਸੁੱਕ ਜਾਣ ਕਾਰਨ ਜਾਣ ਨਾਲ ਲੋਕਾਂ ਨੂੰ ਪੂਰਬ ਵੱਲ ਗੰਗਾ ਦੇ ਮੈਦਾਨ ਵਿੱਚ ਜਾਣਾ ਪਿਆ ਹੋਵੇਗਾ। 1500 ਈਸਾ ਪੂਰਵ ਦੇ ਲਗਭਗ ਇਸ ਸਭਿਅਤਾ ਦਾ ਪਤਨ ਹੋ ਗਿਆ। ਉਸ ਤੋਂ ਬਾਅਦ ਹੈ ਜੀ ਲੈਸਨ ਦੇ ਐਂਡ ਵਿੱਚ ਕੁਛ ਯਾਦ ਰੱਖਣ ਯੋਗ ਨੁਕਤੇ। ਪਹਿਲਾ ਪੁਆਇੰਟ ਹੈ, ਸੰਸਾਰ ਦੀਆਂ ਸਾਰੀਆਂ ਪ੍ਰਾਚੀਨ ਸਭਿਅਤਾਵਾਂ ਨਦੀ ਦੇ ਕੰਢਿਆਂ 'ਤੇ ਪ੍ਰਫੁੱਲਿਤ ਹੋਈਆਂ ਹਨ। ਦੂਸਰਾ ਪੁਆਇੰਟ ਹੈ, ਭਾਰਤ ਦੀ ਸਭ ਤੋਂ ਪੁਰਾਣੀ ਸਭਿਅਤਾ ਸਿੰਧ ਨਦੀ ਦੇ ਕੰਢੇ ਉੱਤੇ ਵਿਕਸਿਤ ਹੋਈ, ਜਿਸ ਨੂੰ ਸਿੰਧ ਘਾਟੀ ਸਭਿਅਤਾ ਕਿਹਾ ਜਾਂਦਾ ਹੈ। ਤੀਸਰਾ ਪੁਆਇੰਟ ਹੈ, ਸਿੰਧ ਘਾਟੀ ਸਭਿਅਤਾ ਦੇ ਮਹੱਤਵਪੂਰਨ ਸ਼ਹਿਰ ਮੋਹਨਜੋਦੜੋ, ਹੜੱਪਾ, ਲੋਥਲ, ਕਾਲੀਬੰਗਨ ਆਦਿ ਵਿੱਚ ਖੁਦਾਈ ਕੀਤੀ ਗਈ। ਸਿੰਧ ਘਾਟੀ ਸਭਿਅਤਾ ਦੇ ਨਗਰ ਯੋਜਨਾਬੱਧ ਵਧੀਆ ਨਿਕਾਸ ਪ੍ਰਬੰਧ ਅਤੇ ਪੱਕੇ ਮਕਾਨ ਸਨ। ਹੜੱਪਾ ਵਿੱਚ ਇੱਕ ਗੋਦਾਮ ਅਤੇ ਮੋਹਨਜੋਦੜੋ ਦਾ ਨਿਸ਼ਾਨ, ਇਸ਼ਨਾਨ
घर सब तो प्रसिद्ध इमारतां हन। सिंध घाटी सभ्यता दे मर्द अते इस्त्रियां गहने अते फैशन दे शौकीन सन। सिंध घाटी सभ्यता दे लोग देश विदेशां नाल व्यापारिक संबंध स्थापित सन, जिमें मैसोपोटामिया आदि। नंबर 8 दे है, सिंध घाटी सभ्यता दे लोग माता देवी दी पूजा करदे सन। 1500 ईसा पूर्व इस घाटी सभ्यता दा पतन हो गया। उस तो बाद है जी, इसते खाली थामा परो प्रश्न। इसका पहला क्वेश्चन है जी, हड़प्पा सभ्यता मिस्र दी सभ्यता नालों लगभग 1.5 गुना वड्डी सी। इसका आंसर है जी 20 गुना वड्डी सी। सैकेंड है, पंजाब विच डैश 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 अते विच सभ्यता दे अवशेष मिले हैं। पंजाब विच संगोल, रोहिड़ा, सुनेत, कोटला, निहंखा विच इस सभ्यता दे अवशेष मिले हैं। संगोल लिख सकते हैं जी, संगोल। उस तो बाद आ गया रोहिड़ा, उस तो बाद आ गया सुनेत, कोटला, निहंग खां। तीसरा प्रश्न है, मकान डैश अते डैश बने हुए हैं। मकान पक्कियां इट्टां, पक्कियां इट्टां अते लकड़ी दे बने हुए सन, लकड़ी दे बने हुए सन। प्रश्न नंबर 4 है, एक वड्डा डैश भवन मोहनजोदड़ो विच मिलिया। ये आ गया है साढ़े को जी, खंबियां वाला भवन, खंबियां वाला भवन मोहनजोदड़ो विच मिलिया। मर्द अते स्त्रियां दोवें डैश ते डैश दे शौकीन सन। गहनियां दे, गहनियां अते फैशन, गहनियां अते फैशन दे शौकीन सन। नंबर 6 दे है, लोग डैश दी पूजा करदे सन, माता देवी दी पूजा करदे सन, माता देवी दी पूजा करदे सन। पिपल दे दरख्त नूं पवित्र मन्या जांदा सी। उस तो बाद है, लिखे शब्दां दा सही मिलान करो। पशुपति देवता, मोहनजोदड़ो विशाल स्नान घर, लोथल एक बंदरगाह, और चित्रलिपि आ गई लिखन दी कला। उस तो बाद इस दे आ गए जी, हेठा लिखे वाकां सामने सही या गलत दा निशान लगाओ। जिसका फर्स्ट क्वेश्चन है, रोपड़ पाकिस्तान विच स्थित है। एक गलत प्रश्न है जी, रोपड़ पाकिस्तान विच स्थित है, नहीं है जी। हड़प्पा दे लोग माता देवी दी पूजा नहीं करते सन, एक गलत है जी, माता देवी दी पूजा करते सन। पंजाब विच सिंध घाटी सभ्यता दे कोई खंडर नहीं मिले, ये भी गलत है जी। पंजाब विच कई जगह ते जड़े है सिंध घाटी सभ्यता दे खंडर मिले। नेक्स्ट है, सिंध घाटी सभ्यता दे लोगों नूं लिखन कला नहीं आती सी, उन्होंने लिखन कला भी, ये भी प्रश्न जड़ा जी गलत है जी, उन्होंने लिखन कला आती सी।
तो फ्रेंड्स अगर थानू वीडियो अच्छी लगी है तो वीडियो नू लाइक और शेयर जरूर करना। अगर तुसी इस चैनल दे नवे हो तो चैनल नू सबसक्राइब करना। धन्यवाद। जय हिंद।